ਦਾਊਦ ਨਬੀ ਤੋਂ ਬੜੇ ਵੇਲੇ ਬਾਅਦ ਤੇ ਬੜੀਆਂ ਨਸਲਾਂ ਬਾਅਦ ਯੂਨਾ ਨਾਮ ਦਾ ਇੱਕ ਬੰਦਾ ਸੀ। ਇੱਕ ਦਿਹਾੜੇ ਖੁਦਾ ਨੇ ਯੂਨਾ ਨਬੀ ਨੂੰ ਦੂਰ ਦੇ ਇੱਕ ਸ਼ਹਿਰ ਨੂੰ ਜਾਵਨ ਵਾਸਤੇ ਆਖਿਆ ਤੇ ਫਰਮਾਇਆ ਕਿ ਲੋਕਾਂ ਨੂੰ ਇਹ ਦੱਸ ਕਿ ਖੁਦਾ ਨੇ ਤੁਹਾਡੀ ਬਦੀ ਵੇਖੀ ਏ ਤੇ ਇਸ ਵਾਸਤੇ ਉਹ ਤੁਹਾਨੂੰ ਸਭ ਨੂੰ ਨੀਸਤ ਕਰ ਦੇਵੇਗਾ। ਪਰ ਯੂਨਾ ਨੇ ਖੁਦਾ ਦੇ ਹੁਕਮ ਤੇ ਅਮਲ ਨਾ ਕੀਤਾ, ਬਲਕਿ ਉਹ ਇੱਕ ਸਮੁੰਦਰੀ ਜਹਾਜ਼ ਵਿੱਚ ਬਹਿ ਕੇ ਕਿਸੇ ਹੋਰ ਮੁਲਕ ਨੂੰ ਜਾਵਨ ਵਾਸਤੇ ਟੁਰ ਪਿਆ, ਇਹ ਸੋਚਦਿਆਂ ਹੋਇਆਂ ਕਿ ਇਸ ਤਰੀਕੇ ਨਾਲ ਉਹ ਖੁਦਾ ਤੋਂ ਦੂਰ ਭੱਜ ਜਾਵੇਗਾ। ਜਿਸ ਵੇਲੇ ਉਹ ਸਮੁੰਦਰੀ ਜਹਾਜ਼ ਵਿੱਚ ਸੀ ਤੇ ਖੁਦਾ ਦੇ ਹੁਕਮ ਤੋਂ ਸਮੁੰਦਰ ਵਿੱਚ ਤੂਫਾਨ ਆਇਆ। ਸਮੁੰਦਰ ਦੀਆਂ ਠੱਲਾਂ ਵੱਧਦੀਆਂ ਹੋਈਆਂ ਪਾਗਲ ਹੋਣ ਲੱਗੀਆਂ। ਉਹਨਾਂ ਨੇ ਸਮੁੰਦਰੀ ਜਹਾਜ਼ ਨੂੰ ਢੱਕ ਲਿੱਤਾ ਤੇ ਹਰ ਕੋਈ ਇਹਨਾਂ ਵਿੱਚ ਡੁੱਬਣ ਲੱਗਾ। ਕਸ਼ਤੀ ਵਾਲੇ ਘਬਰਾ ਗਏ ਤੇ ਖੌਫਜ਼ਦਾ ਹੋ ਗਏ ਤੇ ਹਰ ਇੱਕ ਨੇ ਆਪਣੇ ਆਪਣੇ ਖੁਦਾ ਕੋਲੋਂ ਜਿਨ੍ਹਾਂ ਦੀ ਉਹ ਇਬਾਦਤ ਕਰਦੇ ਸਨ ਦੁਆ ਕੀਤੀ ਕਿ ਉਹਨਾਂ ਨੂੰ ਬਚਾਏ। ਉਹਨਾਂ ਨੇ ਸਮੁੰਦਰੀ ਜਹਾਜ਼ ਨੂੰ ਹੌਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹ ਡੁੱਬ ਨਾ ਜਾਵੇ। ਸਮੁੰਦਰੀ ਜਹਾਜ਼ ਦੇ ਉੱਤੇ ਵਾਲੇ ਹਿੱਸੇ ਵਿੱਚ ਇਹ ਸਭ ਸ਼ੋਰ ਸ਼ਰਾਬਾ ਸੀ, ਪਰ ਯੂਨਾ ਜਹਾਜ਼ ਦੇ ਪੈਂਦੇ ਵਿੱਚ ਸੌਣ ਡਿਆ ਸੀ। ਸਮੁੰਦਰੀ ਜਹਾਜ਼ ਦਾ ਕਪਤਾਨ ਉਸ ਦੇ ਕੋਲ ਗਿਆ ਤੇ ਉਹਨੂੰ ਪੁੱਛਿਆ ਕਿ ਤੂੰ ਕਿਵੇਂ ਸੋ ਸਕਦਾ ਹੈ? ਜਾਗ ਤੇ ਆਪਣੇ ਖੁਦਾ ਕੋਲੋਂ ਦੁਆ ਕਰ, ਸ਼ਾਇਦ ਕਿ ਉਹ ਸਾਨੂੰ ਇਸ ਤੂਫਾਨ ਤੋਂ ਬਚਾ ਲਵੇ। ਫਿਰ ਸਮੁੰਦਰੀ ਜਹਾਜ਼ ਵਿੱਚ ਸਵਾਰ ਲੋਕਾਂ ਨੇ ਇਹ ਫੈਸਲਾ ਕੀਤਾ ਕਿ ਉਹ ਕੁर्रा ਪਾਵਨਗੇ ਕਿ ਇਹ ਕਿਸ ਦੀ ਵਜ੍ਹਾ ਤੋਂ ਹੋਵਣ ਡਿਆ ਏ। ਕੁर्रा ਯੂਨਸ ਦੇ ਨਾਂ ਦਾ ਨਿਕਲਿਆ ਤੇ ਉਹਨੇ ਆਪਣੀ ਸਾਰੀ ਕਹਾਣੀ ਸੁਣਾ ਦਿੱਤੀ। ਉਹ ਸਮਝ ਗਏ ਕਿ ਯੂਨਾ ਖੁਦਾ ਤੋਂ ਭੱਜਣ ਡਿਆ ਏ। ਉਹ ਸਹਿਮ ਗਏ ਤੇ ਉਹਨੂੰ ਪੁੱਛਿਆ ਕਿ ਸਾਨੂੰ ਤੂਫਾਨ ਨੂੰ ਰੋਕਣ ਵਾਸਤੇ ਕੀ ਕਰਨਾ ਚਾਹੀਦਾ ਏ, ਇਸ ਵਾਸਤੇ ਕਿ ਇਹ ਵੱਧਦਾ ਹੀ ਜਾਂਦਾ ਏ। ਯੂਨਾ ਨੇ ਜਵਾਬ ਦਿੱਤਾ, ਮੈਨੂੰ ਸਮੁੰਦਰ ਵਿੱਚ ਸੱਟ ਦਵੋ ਤੇ ਤੂਫਾਨ ਰੁਕ ਜਾਵੇਗਾ, ਕਿਉਂਕਿ ਮੈਂ ਹੀ ਇਸ ਦੀ ਵਜ੍ਹਾ ਵਾਂ। ਕਸ਼ਤੀ ਵਾਲਿਆਂ ਵਾਵਾ ਕੋਸ਼ਿਸ਼ ਕੀਤੀ ਕਿ ਯੂਨਾ ਨੂੰ ਸੁੱਟੇ ਬਗੈਰ ਹੀ ਕਿਨਾਰੇ ਤੱਕ ਅੱਪੜ ਜਾਵਨ, ਪਰ ਇੰਜ ਨਾ ਹੋ ਸਕਿਆ। ਫਿਰ ਉਹਨਾਂ ਨੇ ਮਜਬੂਰਨ ਉਸ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ ਤਾਂ ਕਿ ਉਹਦੀ ਨਾਫਰਮਾਨੀ ਦੀ ਵਜ੍ਹਾ ਤੋਂ ਸਾਰੇ ਡੁੱਬ ਨਾ ਜਾਵਨ। ਉਸੇ ਵੇਲੇ ਸਮੁੰਦਰ ਸਾਕਨ ਹੋ ਗਿਆ ਤੇ ਠੱਲਾਂ ਥੰਮ ਗਈਆਂ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਸਮੁੰਦਰੀ ਜਹਾਜ਼ ਦੇ ਲੋਕੀ ਜਾਣ ਗਏ ਕਿ ਯੂਨਾ ਦਾ ਖੁਦਾ ਹੀ ਸੱਚਾ ਖੁਦਾ ਏ। ਉਹ ਸਹਿਮ ਗਏ ਤੇ ਕੁਰਬਾਨੀ ਨਜ਼ਰ ਕੀਤੀ ਤੇ ਵਾਅਦਾ ਕੀਤਾ ਕਿ ਉਹ ਉਸ ਦੀ ਹੀ ਪ੍ਰਸਤਿਸ਼ ਕਰਨਗੇ। ਯੂਨਾ ਨੂੰ ਜਿਸ ਵੇਲੇ ਸਮੁੰਦਰ ਵਿੱਚ ਸੁੱਟਿਆ ਗਿਆ ਤੇ ਖੁਦਾ ਨੇ ਇੱਕ ਵੱਡੀ ਮੱਛੀ ਨੂੰ ਭੇਜਿਆ ਕਿ ਉਸ ਨੂੰ ਨਿਗਲ ਲਵੇ, ਤੇ ਉਹ ਮੱਛੀ ਦੇ ਢਿੱਡ ਵਿੱਚ 3 ਦਿਹਾੜੇ ਤੇ 3 ਰਾਤਾਂ ਰਿਹਾ। ਉਸ ਵੇਲੇ ਉਹ ਪਛਤਾਇਆ ਤੇ ਉਹਨੇ ਖੁਦਾ ਕੋਲੋਂ ਦੁਆ ਮੰਗੀ ਤੇ ਉਹਦੀ ਇਬਾਦਤ ਕੀਤੀ ਕਿ ਉਹਨੂੰ ਬਚਾ ਲਵੇ। ਖੁਦਾ ਨੇ ਮੱਛੀ ਨੂੰ ਹੁਕਮ ਦਿੱਤਾ ਕਿ ਉਹ ਉਹਨੂੰ ਕੰਢੇ ਉੱਤੇ ਉਗਲ ਦਵੇ। ਜਿਸ ਵੇਲੇ ਉਹ ਬਾਹਰ ਆਇਆ ਤੇ ਉਹਨੇ ਖੁਦਾ ਦਾ ਹੁਕਮ ਮੰਨਿਆ ਤੇ ਉਹ ਸ਼ਹਿਰ ਵੱਲ ਗਿਆ ਤੇ ਲੋਕਾਂ ਨੂੰ ਦੱਸਿਆ ਕਿ ਖੁਦਾ ਉਹਨਾਂ ਨੂੰ ਤਬਾਹ ਕਰਨ ਵਾਲਾ ਏ, ਇਸ ਵਾਸਤੇ ਕਿ ਉਸਨੇ ਉਹਨਾਂ ਦੀ ਬਦੀ ਵੇਖੀ ਏ। ਉਹਨਾਂ ਸਾਰਿਆਂ ਲੋਕਾਂ ਨੇ ਤੋਬਾ ਕੀਤੀ ਤੇ ਬਦੀ ਦੀ ਰਾਹ ਤੋਂ ਮੁੜ ਗਏ। ਖੁਦਾ ਨੇ ਉਹਨਾਂ ਨੂੰ ਮੁਆਫ ਕੀਤਾ ਤੇ ਉਹਨਾਂ ਤੇ ਰਹਿਮ ਕੀਤਾ ਤੇ ਉਹਨਾਂ ਨੂੰ ਬਰਬਾਦ ਨਾ ਕੀਤਾ। ਯੂਨਾ ਨੇ ਖੁਦਾ ਦਾ ਕਲਾਮ ਦੂਰ ਦੇ ਮੁਲਕ ਵਿੱਚ ਲੈ ਕੇ ਜਾਵਨ ਤੋਂ ਇਨਕਾਰ ਕੀਤਾ। ਖੁਦਾ ਨੇ ਕਿਸ ਤਰ੍ਹਾਂ ਉਸ ਦੀ ਨਾਫਰਮਾਨੀ ਦਾ ਜਵਾਬ ਦਿੱਤਾ। ਖੁਦਾ ਨੇ ਕਿਸ ਵੇਲੇ ਮੱਛੀ ਨੂੰ ਹੁਕਮ ਦਿੱਤਾ ਕਿ ਉਹ ਯੂਨਾ ਨਬੀ ਨੂੰ ਨਿਗਲ ਲਵੇ। ਖੁਦਾ ਨੇ ਯੂਨਾ ਤੇ ਰਹਿਮ ਕੀਤਾ। ਅਸੀਂ ਖੁਦਾ ਦੇ ਰਹਿਮ ਨੂੰ ਕਿਸ ਤਰ੍ਹਾਂ ਵੇਖਦੇ ਹਾਂ ਤੇ ਨਾਲੇ ਨਾਫਰਮਾਨ ਲੋਕਾਂ ਵਾਸਤੇ ਉਹਦੇ ਰਹਿਮ ਨੂੰ ਕਿਸ ਤਰ੍ਹਾਂ ਵੇਖਦੇ ਹਾਂ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਸ ਤਰ੍ਹਾਂ ਖੁਦਾ ਨੇ ਮੱਛੀ ਨੂੰ ਇਸਤੇਮਾਲ ਕੀਤਾ ਤਾਂ ਕਿ ਯੂਨਾ ਨਬੀ ਆਪਣੀ ਨਾਫਰਮਾਨੀ ਨੂੰ ਪਛਾਣੇ ਤੇ ਨਾਲੇ ਉਹਨੂੰ ਦੂਜਾ ਮੌਕਾ ਦਿੱਤਾ ਕਿ ਉਹ ਉਹਨੂੰ ਪਛਾਣੇ। ਕੀ ਤੁਸੀਂ ਜਾਣਦੇ ਜੇ ਕਿ ਖੁਦਾ ਕੋਈ ਵੀ ਸ਼ੈ ਜਾਂ ਤਰੀਕਾ ਇਸਤੇਮਾਲ ਕਰ ਸਕਦਾ ਏ ਕਿ ਤੁਹਾਨੂੰ ਦੂਜਾ ਮੌਕਾ ਮਿਲੇ ਤਾਂ ਕਿ ਤੁਸੀਂ ਉਹਨੂੰ ਜਾਣ ਸਕੋ ਤੇ ਨਾਲੇ ਉਹਦੀ ਪੈਰਵੀ ਕਰੋ।